अपनी देवी देवत्यां दे बार एह जे हुंदे ने, थोड़े थोड़े ने सतसंग जी, तू कही तू आद भवानी मुक्त की बरिया कहां छिपानी। जिस वेले सत श्री भगीरथ जो गुरु नानक देव दी संगत कीती है, जिसने सुल्तानपुर मलसीहा दा सी, एह ए भी देवी दा पाशक सी, पर मन दे अंदर विराग सी, प्रेम सी, चाहुंदा पदार्थ नहीं सी, चाहुंदा सी मुक्ति के मेरी कल्याण हो जाए। ध्यौंदा सी देवी नूं, लेकिन देवी कोले इन्नी हिम्मत नहीं कि सानू ओह मुक्त दे सके। ब्रह्म ज्ञान देना, नाम दा दान देना, मुक्त करना, यह सतसंग जी गुरु नानक देव के घर तो बिना होर नहीं है कितने मिलेगा। पदार्थ मिल जाएंगे, सुख संसार दे मिल जाएंगे, पर यह जिहड़ा अमोलक खजाना सतसंग जी जम्मन मरन की निवृत्ति हो जानी, वाहिगुरु विच समा जाना, यह उत्तम जग्यासु जिहड़े चाहवान ने उन्हां नूं यह इच्छा नहीं पूरी कर सकते देवते। इस करके गुरु नानक देव जी घर की शरण लई की, फिर जेड़े दूजे पदार्थां दे इच्छक ने उन्हां नूं नहीं आना चाहीदा। सतगुरु जी पदार्थां दी भी इच्छा भी पूरी कर दो, लेकिन सतगुरु जी पदार्थां दी इच्छा होर ढंग नाल पूरी कर दे। महाराज पदार्थ भी दिंदे, तुहाडी इच्छा खत्म कर दिंदे। यह गुरु घर विच सिर्फ देवी देवते थोड़ी इच्छा नूं नहीं खत्म कर सकते, थोड़ी इच्छा पूरी कर सकते। जे किसी नूं तां नहीं किसी पदार्थ की इच्छा है, देवी देवते अपनी शक्ति ना पदार्थ थोनू दबा देंगे। लेकिन जिहड़ी पदार्थ दी अंदर इच्छा पैदा हो रही है, ओनू खत्म करन वाला कौन है? ओनू देवी देवते नहीं पा सकदे। पर एक इच्छा तो पूरी करती देवी देवते ने, एक इच्छा तो सबर तो है नहीं आपां नू। जे एक इच्छा पूरी हो तो फिर दूजा भालदे आ। जे कोई चाहुंदा मारा मैं तो पैदल मेरे सारी जिंदगी पैर घस के तुरे जाते, मैनूं साइकिल मिल जाए, देवी देवते साइकिल तो दे देंगे, पर इच्छा नहीं खत्म होनी। फिर आप गड्डी भरनी है, फिर ध्यावे गड्डी मिल जाए, फिर हवाई जहाज भालांगे। इच्छा नहीं खत्म कर सकते देवी देव। इच्छा जे सतसंग जी खत्म होंगी है तो गुरु घरों होंगी है। जिदे मन सतसंग जी इच्छा खत्म होगी, ओ वर्गा आनंद किसी नूं। तो आप जी सतसंग जी अत्यंत उत्तम जग्यासु जेड़े हैं, क्या मांगो के फिर ना रहाई, हर दीजिए नाम प्यारी। जिन्हां दी यह वस्ता है, यह भावना लेके संगत चाहुंदे, उन्हां नूं महाराज नाम प्यार दे, उन्हां नूं ज्ञान दे दिंदे, उन्हां नूं मोक्ष दे दिंदे, जम्मण मरण मेट दिंदे। जेड़े सतसंग जी पदार्थ मंगदे, महाराज दुध देई, पुत देई, आओ कह दई, आओ देई, महाराज वो भी दे दिंदे। लेकिन सच्चे पातशाह उन्हां दा भी पता लो। तो ये देवी देवते सतसंग जी इन्हां दी पहुंच पदार्थ देण दी होई है। संसार दे जितने जीव ने पदार्थां दे भुखे ने, कोई राजा सी सतसंग जी शिकार गया, किसे सतसंग जी गरीबां दी लड़की आ अटेर ने गोहे कहने उन्हां नूं सतसंग जी जिहड़े ओदां ही पशुआं दा गोहा कीता होवे उह सुक जांदे, फिर बालण वास्ते डके डुके इह जे गोहे गोहे चक लैंदी है। ਉਹ ਵਿਚਾਰੀ ਸਤਸੰਗ ਜੀ ਡੱਕੇ ਇਕੱਠੇ ਕਰਦੀ ਫਿਰਦੀ ਬਾਲਣ ਵਾਸਤੇ, ਸੁੰਦਰ ਸਰੂਪ ਦੇਖ ਕੇ ਰਾਜਾ ਮੋਹਿਤ ਹੋ ਗਿਆ। ਸੋਚਦਾ ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ, ਪਰ ਅੱਜ ਵਾਂਗੂ ਹਨੇਰ ਖਾਤਾ ਨਹੀਂ ਸੀ, ਰਾਜੇ ਧਰਮਾਤਮਾ ਹੁੰਦੇ ਸੀ। ਰਾਜਾ ਦੇਵੀ ਦਾ ਪਾਸ਼ਕ ਸੀ, ਜਾ ਰਿਹਾ ਦੇਵੀ ਦੇ ਮੰਦਰ। ਹੇ ਦੇਵੀ ਮੇਰਾ ਤਾਂ ਉਹ ਲੜਕੀ ਨਾਲ ਵਿਆਹ ਹੋ ਜੇ, ਹੇ ਦੇਵੀ ਮੇਰਾ ਵਿਆਹ ਹੋ ਜੇ, ਜਿਉਂ ਲੱਗਾ ਡਟਣ, ਰਾਤ ਦਿਨ ਨਾ ਪਾਣੀ ਪੀਵੇ ਨਾ ਰੋਟੀ ਖਾਵੇ। ਦੇਵੀ ਹੋ ਗਈ ਪ੍ਰਸੰਨ ਕਿ ਰਾਜਾ ਤਾਂ ਮੇਰੇ ਤੇ ਡਟੂਹਾ ਹੋਇਆ ਹੋਇਆ, ਹੁਣ ਇਹਦੀ ਪੂਰੇ ਕਰਾਂ ਆਸ਼ਾ। ਉਸ ਵੇਲੇ ਸਤਸੰਗ ਜੀ ਕਹਿੰਦੀ ਵਰੰ ਵਰੂ, ਕਹਿਣ ਲੱਗਾ ਕਈ ਦਿਨ ਦਾ ਬੇਨਤੀਆਂ ਕਰਦਾ, ਮੈਨੂੰ ਵਰ ਦੇ ਦੇ। ਕਹਿੰਦੀ ਹਾਂ ਤਥਾਸਤੂ, ਜੋ ਤੇਰੀ ਇੱਛਾ ਪੂਰੀ ਹੋਵੇ। ਪਹਿਲਾਂ ਉਸੇ ਲੜਕੀ ਦੇ ਪਿਤਾ ਨੂੰ ਕਿਹਾ, ਉਹ ਮੰਨਿਆ ਹੀ ਨਾ। ਕਹਿੰਦਾ ਰਾਜਨ ਤੂੰ ਧਰਮਾਤਮਾ ਹੈ, ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਨਾ ਤੇਰਾ ਧਰਮ ਹੈ, ਪਰ ਮੈਂ ਤਾਂ ਆਪਣੇ ਖਾਨਦਾਨ ਵਿੱਚ ਹੀ ਪਰਨਾਵਾਂਗਾ, ਆਪਣੀ ਲੜਕੀ ਨੂੰ ਪਹਿਲਾਂ ਮੰਨਿਆ ਨਹੀਂ। ਉਹ ਦੇਵੀ ਨੇ ਇਹੋ ਜਿਹਾ ਜਾ ਕੇ ਮਨ ਫੇਰਿਆ, ਉਹਨੇ ਸੋਚਿਆ ਬਜ਼ੁਰਗ
ਉਹਨੇ ਸੋਚਿਆ ਬਜ਼ੁਰਗ ਨੇ ਵੀ ਮਨਾ ਜੇ ਰਾਜੇ ਨੇ ਜ਼ਬਰਦਸਤੀ ਮੇਰੀ ਡਾਂਟੀ ਤੇ ਫਿਰ ਮੇਰਾ ਕੀ ਜ਼ੋਰ ਚੱਕੂ ਚਲੋ ਪਰਨਾ ਦਿੰਦੇ ਆ ਨਾਲੇ ਗਰੀਬੀ ਚੱਕੀ ਜਾਊ ਦੇਵੀ ਨੇ ਐਸਾ ਸਤਸੰਗ ਮਨ ਮੋੜਿਆ ਪਰ ਇੰਨਾ ਸਤਸੰਗ ਨੀ ਦੇਵੀ ਤਾਂ ਪ੍ਰਸੰਨ ਹੋਈ ਇੰਨਾ ਚਿਰ ਲੱਗਿਆ ਰਿਹਾ ਹਾਰ ਕੇ ਅਜੀਤ ਤੇ ਕਹਿੰਦਾ ਦੇਵੀ ਮੈਂ ਤੈਨੂੰ ਭੇਟਾ ਨੀ ਕਰ ਸਕਿਆ ਹੁਣ ਤੇ ਤੂੰ ਮੈਨੂੰ ਵਰ ਨੀ ਦੇ ਰਹੀ ਸਭ ਤੋਂ ਭੇਟਾ ਸਿਰ ਦੀ ਹੈ ਪਦਾਰਥ ਆਪਾਂ ਦੇਵ ਮਹਾਰਾਜ ਨੂੰ ਭੇਟਾ ਕਰੀ ਜਾਂਦੇ ਹਾਂ ਲੇਕਿਨ ਅੰਮ੍ਰਿਤ ਆਪਾਂ ਨੂੰ ਸੀਸ ਭੇਟ ਦੇ ਕੇ ਮਿਲਦਾ ਹੈ ਪੰਜਾਂ ਪਿਆਰਿਆਂ ਨੂੰ ਸੀਸ ਭੇਟ ਦੇ ਕੇ ਮਿਲਿਆ ਪੰਜ ਪਿਆਰੇ ਵੀ ਆਪਾਂ ਨੂੰ ਪੁੱਛਦੇ ਕਿਉਂ ਭਾਈ ਸੀਸ ਗੁਰੂ ਕਾ ਸਮਝੇਗਾ ਤਾਂ ਆਪ ਦਾ ਜੇ ਤੂੰ ਮੈਂ ਤਾਂ ਆਪ ਦਾ ਹੀ ਸਮਝਦਾ ਕਹਿੰਦੇ ਜਾ ਮੁੜ ਜਾ ਦਰਵਾਜ਼ਿਓਂ ਬਾਹਰ ਨਿਕਲ ਜਾ ਤੈਨੂੰ ਅੰਮ੍ਰਿਤ ਨੀ ਜਦ ਹੱਥ ਜੋੜ ਕੇ ਕਹਿੰਦੇ ਆ ਸਾਕਸ਼ਾ ਜੀ ਤੁਸੀਂ ਗੁਰੂ ਸਰੂਪ ਹੋ ਅੱਜ ਤੋਂ ਸੀਸ ਗੁਰੂ ਕਾ ਮੇਰਾ ਰਿਹਾ ਮੈਨੂੰ ਅੰਮ੍ਰਿਤ ਦੀ ਦਾਤ ਦੇ ਇੰਨੀ ਭਾਵਨਾ ਦੇ ਨਾਲ ਜਦੋਂ ਹੱਥ ਜੋੜ ਕੇ ਸਤਸੰਗ ਜੀ ਕਹਿੰਦੇ ਆ ਫੇਰ ਅੰਮ੍ਰਿਤ ਦੀ ਦਾਤ ਮਿਲਦੀ ਹੈ ਸਖਾਲੀ ਨਹੀਂ ਕਦਰ ਕਰਨੀ ਚਾਹੀਦੀ ਮਾੜੀਆਂ ਮਾੜੀਆਂ ਸੱਤ ਦੀ ਗਲਤੀਆਂ ਪਿੱਛੇ ਅੰਮ੍ਰਿਤ ਨੂੰ ਉਲਟਾ ਕੇ ਉਹ ਮਾਰਨਾ ਇਹ ਕੋਈ ਚੰਗੀ ਬਾਤ ਨਹੀਂ ਹਾਰ ਕੇ ਜਦੋਂ ਸਤਸੰਗੀ ਦੇਵੀ ਨਾ ਬੋਲੀ ਖਿੱਝ ਕੇ ਕਹਿੰਦਾ ਰਾਜਾ ਹੇ ਦੇਵੀ ਮੇਰਾ ਵਿਆਹ ਜ਼ਰੂਰ ਹੋ ਜੇ ਇੱਕ ਸਾਲ ਵਿਆਹ ਤੋਂ ਬਾਅਦ ਮੈਂ ਤੇਰੇ ਚਰਨਾਂ ਤੇ ਵਿਆਹ ਕੇ ਸਿਰ ਕੱਟ ਕੇ ਰੱਖ ਦਿਆਂ ਕੁਰਬਾਨ ਕਰ ਦਿਆਂਗੇ ਸਿਰ ਤੇਰੇ ਦੇਵੀ ਤਾਂ ਜਦੇ ਹੀ ਖੁਸ਼ ਹੋ ਗਈ ਵੀ ਜਿਹੜਾ ਮੈਨੂੰ ਸਿਰ ਭੇਟਾ ਦਿੰਦਾ ਜਦੇ ਹੀ ਵਰ ਦੇ ਤਾਂ ਚੰਗਾ ਤਥਾ ਗਿਆ ਸਤਸੰਗ ਜੀ ਉਹ ਲੜਕੀ ਦੇ ਪਿਤਾ ਦਾ ਮਨ ਮੋੜ ਦਿੱਤਾ ਦੇਵੀ ਨੇ ਵਿਆਹ ਬੜਾ ਸਜ ਧਜ ਤੇ ਹੋਇਆ ਸਾਲ ਤਾਂ ਰੰਗ ਰਾਗ ਵਿਚ ਲੰਘ ਗਿਆ ਸਾਲ ਲੰਘ ਗਿਆ ਰਾਜੇ ਨੂੰ ਚੇਤਾ ਹੀ ਭੁੱਲ ਗਿਆ ਹੁਣ ਸਿਰ ਦੇਵ ਨੂੰ ਕਿਹਦਾ ਜੀ ਕਰਦਾ ਵਾਅਦਾ ਕੀਤਾ ਸੀ ਦੇਵੀ ਦੇ ਮੰਦਿਰ ਤੇ ਇੱਕ ਦਿਨ ਅਚਨ ਕੇ ਸਤਸੰਗ ਜੀ ਵਜ਼ੀਰ ਨਾਲ ਹੈ ਨਾਲ ਰਾਜਾ ਹੈ ਫੈਰ ਨੂੰ ਚੱਲ ਪਏ ਦੇਵੀ ਦਾ ਮੰਦਿਰ ਉਹੀ ਰਾਹ ਚ ਆ ਗਿਆ ਉਹ ਜਿਹੜੀ ਲੜਕੀ ਸੀ ਸਤਸੰਗੀ ਰਾਣੀ ਬਣੀ ਹੋਈ ਉਹ ਵੀ ਨਾਲ ਹੈ ਰਾਜਾ ਕਹਿੰਦਾ ਮੈਂ ਮੰਦਿਰ ਮੱਥਾ ਟੇਕਿਆ ਵਜ਼ੀਰ ਤੇ ਰਾਣੀ ਬਾਹਰ ਖੜੇ ਜਦੋਂ ਅੰਦਰ ਮੱਥਾ ਟੇਕਣ ਗਿਆ ਸਤਸੰਗ ਜੀ ਜਦੇ ਹੀ ਚੇਤੇ ਆ ਗਿਆ ਕਹਿੰਦਾ ਮੈਂ ਇੱਥੇ ਬੈਠ ਕੇ ਮੈਂ ਭਗਤੀ ਕੀਤੀ ਸੀ ਦੇਵੀ ਤੋਂ ਵਰ ਲਏ ਸੀ ਤਾਂ ਮੇਰੀ ਸ਼ਾਦੀ ਹੋਈ ਹੈ ਫਿਰ ਚੇਤਾ ਆ ਗਿਆ ਵੀ ਮੈਂ ਤਾਂ ਸਾਲ ਬਾਅਦ ਕਿਹਾ ਸੀ ਵੀ ਮੈਂ ਤੈਨੂੰ ਸੀਸ ਭੇਟਾ ਕਰ ਦੂ ਇਹ ਮੈਂ ਮੁੱਕਰ ਗਿਆ ਪਿੱਛੇ ਨੀ ਮੁੜਿਆ ਮਰਨੇ ਤੇ ਕਿਹਾ ਡਰਪਣਾ ਜੋ ਹੱਥ ਸੰਧੌਰਾ ਲੀਨ ਜਦੋਂ ਸਤੀਆਂ ਤੇਰਾ ਨਦੇਰ ਫੜ ਲੈਂਦੀਆਂ ਹੱਥ ਵਿਚ ਸਤੀ ਕੇ ਸੰਚੈ ਭਾਂਡੇ ਫਿਰ ਇਉਂ ਨੀ ਸੀ ਕਹਿੰਦੀ ਮੈਂ ਭਾਂਡੇ ਮਾਂਜ ਕੇ ਚੰਗੀ ਤਰ੍ਹਾਂ ਸੋਹਣੇ ਸਜਾ ਕੇ ਘਰ ਜਾ ਕੇ ਰੱਖਾਂਗੀ ਉਹ ਤਾਂ ਚੱਕ ਕੇ ਨਾਰੀਅਲ ਚਿਖਾ ਤੇ ਚੜ ਜਾਂਦੀ ਸੀ ਜਾ ਕੇ ਪਿੱਛੇ ਨੀ ਸੀ ਦੇਖਦੀ ਇਸ ਨਾਲ ਸਤਸੰਗ ਜੀ ਜਿਸ ਵੇਲੇ ਸੂਰਮਾ ਜੰਗ ਦੇ ਵਿਚ ਸ਼ਸਤਰ ਪਕੜ ਲੈਂਦਾ ਉਹ ਘਰਦਿਆਂ ਨੂੰ ਸੁਨੇਹੇ ਦੇਣ ਨੀ ਜਾਂਦਾ ਮੈਂ ਲੜਨ ਚੱਲਿਆ ਇਹ ਉਹਨਾਂ ਦਾ ਸਤਸੰਗ ਜੀ ਪਰਨ ਹੈ ਇਵੇਂ ਜਿਵੇਂ ਇਹਨੇ ਕੀ ਪਿੱਛੇ ਦੱਸਣਾ ਸੀ ਬਾਹਰ ਨਿਕਲ ਕੇ ਮੈਂ ਸੀਸ ਦੇ ਰਿਹਾ ਜਦੇ ਹੀ ਗਾਤਰੋਂ ਕੱਢ ਕੇ ਕਿਰਪਾਨ ਗੜ ਦੇ ਉੱਤੇ ਮਾਰ ਗੜ ਉਹ ਗਿਆ ਸਤਸੰਗ ਜੀ ਡਿੱਗ ਪਿਆ ਉੱਥੇ ਹੀ ਉਧਰ ਸ਼ਾਮ ਦਾ ਟਾਈਮ ਸੀ ਦਿਨ ਛਿਪ ਰਿਹਾ ਅਡੀਕ ਰਹੇ ਰਾਜਾ ਆਇਆ ਹੀ ਨੀ ਰਾਜੇ ਨੇ ਕਿੱਥੋਂ ਆਉਣਾ ਅੰਦਰ ਤਾਂ ਖੂਨ ਖਿੰਡਿਆ ਪਿਆ ਥਾਂ ਰਾਣੀ ਵਜ਼ੀਰ ਨੂੰ ਕਹਿੰਦੀ ਵਜ਼ੀਰ ਜਾ ਕੇ ਰਾਜੇ ਨੂੰ ਲਿਆ ਕੇ ਸਮਾਧੀ ਉੱਥੇ ਕਹੀ ਲਾਗੀ ਮੰਦਿਰ ਤੇ ਜਦੋਂ ਅੰਦਰ ਗਿਆ ਵਜ਼ੀਰ ਕੀ ਦੇਖ ਰਿਹਾ ਸਤਸੰਗ ਜੀ ਤੁਹਾਡਾ ਅੱਡ ਤੇ ਰਾਜੇ ਦਾ ਸਿਰ ਅੱਡ ਵਜ਼ੀਰ ਦੇ ਮਨ ਚ ਭ੍ਰਾਂਤੀ ਹੋਈ ਮਨਾ ਵਜ਼ੀਰ ਖੈਰ ਖਵਾਹ ਹੁੰਦੇ ਨੇ ਹਰ ਵੇਲੇ ਰਾਜਿਆਂ ਦੇ ਮੈਂ ਜਿਉਂਦਾ ਕਿਵੇਂ ਰਹਾਂ ਕੀ ਕਹਿਣਗੇ ਵੀ ਰਾਣੀ ਨਵੀਂ ਵਿਆਹੀ ਸੀ ਇਹ ਜੇ ਫੁੱਟੇ ਕਦਮਾਂ ਵਾਲੀ ਰਾਜੇ ਦੀ ਜਿੰਦ ਲੈ ਲਈ ਇਹ ਕੋਈ ਵਜ਼ੀਰ ਨਾਲ ਤਾਂ ਨਹੀਂ ਸੀ ਇਹਦੀ ਗੱਲਬਾਤ ਵਜ਼ੀਰ ਨੇ ਸਤਸੰਗ ਜੀ ਉਸੇ ਵੇਲੇ ਉਹੀ ਕਿਰਪਾਨ ਚੱਕੀ ਆਪਦਾ ਗੜ ਲਾ ਕੇ ਉਹ ਮਾਰਿਆ ਤੇ ਉੱਥੇ ਡਿੱਗ ਰਹਿਦੀ ਬਾਹਰ ਰਾਣੀ ਖੜੀ ਸੋਚਦੀ ਹੈ ਵਜ਼ੀਰ ਭੇਜਿਆ ਸੀ ਉਹ ਨਹੀਂ ਆਇਆ ਰਾਜਾ ਨਹੀਂ ਆਇਆ ਉਧਰ ਸਤਸੰਗ ਜੀ ਦਿਨ ਦਾ ਛਪਾ ਹੋ ਗਿਆ ਰਾਣੀ ਨੇ ਉਤਮ ਧਾਰਿਆ ਜਦੋਂ ਮੰਦਰ ਉਧਰ ਸਤਸੰਗ ਜੀ ਦਿਨ ਦਾ ਛਪਾ ਹੋ ਗਿਆ ਰਾਣੀ ਨੇ ਉਤਮ ਧਾਰਿਆ ਜਦੋਂ ਮੰਦਰ ਦੇ ਵਿਚ ਹੋਈ ਪ੍ਰਵੇਸ਼ ਕੀ ਦੇਖਦੀ ਹੈ ਸਤਸੰਗ ਜੀ ਉੱਥੇ ਖੂਨ ਹੀ ਖੂਨ ਤੇ ਧਨਾ ਦੋ ਪੰਜਾ ਦੋ ਸਿਰ ਜੋ ਲੱਗੀ ਬਰਲਾਪ ਕਰਨ ਕੁੰਡਾ ਲਿਆ ਨਾ ਅੰਦਰ ਨਾ ਹੇ ਦੇਵੀ ਮੈਂ ਰਾਣੀ ਤਾਂ ਭਾਗਾ ਨਾ ਬਣ ਗਈ ਰਾਜੇ ਦੀ ਪਰ ਮੈਨੂੰ ਤਾਂ ਕਲੰਕ ਲੱਗ ਕਹਿਣਗੇ ਰਾਜਾ ਤੇ ਵਜ਼ੀਰ ਦੋਨੋਂ ਹੀ ਖਤਮ ਕਰਤੇ ਇਹੀ ਜੀ ਮਾੜੇ ਕਰਮਾਂ ਵਾਲੀ ਆਈ ਹੈ
हे देवी इन्हां नूं संगीत करते, हे देवी इन्हां नूं संगीत ज्यों लगी रटन। उस वेले देवी ने सच समझिए से पठानों को कहनी चंगा है इन्हां दे धड़ां नूं फिर जोड़ दे फिर संगीत करना। उन्हें रोंदी रोंदी ने अथरू पूंजदी ने सच संग जी छाली दे नाल जेड़ा राजे दा सिर सी उह वजीर दे धड़ नाल जोड़ता, जेड़ा वजीर दा सिर सी राजे दे धड़ नाल नेड़े कर दिता। देवी ता हौली देना करके सत संग जी संजीत जदी नंग गई ओ दोनों खड़े हो तहां ठहां देखण भी हुण किवें करिए। राणी सोचे भी आ मेरा पति आ ता आ मेरा पति आ हुण की करे। सचो पंज च पए भाव दे दृष्टांत दा ए है कि देवी देवत्यां दे जिहड़े वर ने इह पुछे नहीं।